जी अस्सलाम वालेकुम दोस्तों, तुसी वेख रहे हो TS नाली TV यूट्यूब चैनल और मैं और थोड़ा यार भाई मेज़बान तारिक सुल्तान। दोस्तों अज असी मौजूद हैं हाजी शोकर डोगर साहब को। इन्हां दी मझां दी वन बाय वन वीडियो पहले बन चुकी है, वो भी आ जाएगी। हाजी साहब को असी पुछांगे इन्हां दी जो जानवर ने इन्हां दी डेली रूटीन की है, इन्हां नूं खुराक की देंदे ने, जानवरों की तैयारी किस तरह करवाते हैं। और उस तो पहले वीडियो शुरू करन तो पहले हाजी साहब को पहला सवाल असी यह करांगे कि इन्होंने बड़ी महंगिया मझा बेचिया ने, 30 लाख की, 32 लाख की, 35 33 लाख की। तो हाजी साहब को पूछा कि हाजी साहब इनिया महंगिया मझा क्यों बेचते हो? 30 लाख, 32 लाख, 33 लाख मझ का मुल तो नहीं होंगे, तो की वजह है इन्नी महंगी मझा किस वजह तो बेचते हो? तुम बंदा वेख के मझा महंगिया बेचते हो या कोई मझा कोई खास चीज़ है फिर इन्नी महंगी मझ तुम खरीदते भी हो? हाजी साहब को जावे और वीडियो का आगाज करें। असलाम हाजी साहब। वाह सलाम। हाजी साहब सवाल साढ़ा है कि तुसी बहुत सारे दोस्त कहते हैं जी हाजी साहब कट्टे बड़े महंगे बेचते हैं, मझा बड़ी महंगी बेचते हैं, की वजह है? की वजह जी जी जिन्हें 25 साल 28 साल ला दिते ने, ते वो एक गल दसो किसी की जेब चो इंज पैसे कोई बंदा दिंदा है? जदों तक पता कि कोई शह ना अगो हो वे। जी जी। एक कट्टा चलो 15 का लै गए ने, एवें ना ये दो साढ़े कमले ने, दूसरा लै गए ने, तीसरा लै गए ने, इस तरह काफ़ी कट्टे 15 15 के गए ने। जी जी। वो भाई जान ये तो कल की गल है, 15 लाख मैं पुराने बंदे अगर कहो तो मैं 50 बंदे गिना दिना जदों मैं लंदा था, जदों भी यो ही था, सारी जिंदगी मझा महंगिया लंदा रहा। कोई ये तो कल की गल है, 15 लाख तो आ 32 33 34 जी कहें जेडे दोस्त कहें ना महंगी देंगे ने। हाजी शौकत ने सब तो पहले अगर नीली रावी पाकिस्तान के किसी कोने चो जाके पुछोगे हाजी शौकत ने मझा बई बड़िया पुरानिया चुन चुन के लिया ने। उस दौर च एक एक जिले चो एक एक मझ लंदा रहा, एक एक तहसील चो कोणिया चो चुन चुन के। उस टाइम जदों मझ का 30 हज़ार रेट था ना, मैं उस टाइम जाके 4.5 लाख की लै लैंदा था। जेडे दोस्त अज कहंदे ने ना ए मेरा लंबर तुसीं ला देना इंज जिवें मैं गवाही दे रहा, इहनूं गवाही समझ के ला देना है, ए मेरा लंबर है 0300 630 1797। जिदे को चंगी मझ हो मैं अल्लाह गवाह है, मैं अपने ईमान नू हाजिर करके कह रहा मैं तो दीवाना इन्हों का। ये तो दोस्तों थोड़ा जा दिखाया है, यह जेडे मझा मझा वाले ने वो सच्चे ने, जिन्हें 4 लाख की मझ नहीं वेखी, लख का कट्टा नहीं वेख्या, उन्हूं 15 लाख रुपया दसया जाए, 33 लाख रुपया दस जो उन्हें कमला होना है। भाई जान मैं पहले दिन तो मैं तो मेरा तो पुराना खिडौना है यह मझा लेना, मैं लंबर लिखवा दिता पाकिस्तान के किसी कोने मझ हो मेरा लंबर है, मैनू वट्सअप कर, मैनू बुलाण, अल्लाह गवाह है जिस तरह की मझ होगी उस तरह के पैसे ना दे के आव, मैनू पाकिस्तान शौकीन ना कह। मैं वादा करदा मैं इंज करदा रहा, कोई मैं इंज अज नहीं गल कर रहा, ये तो मेरा बचपन का खिडौना है पैसे लाना। होवे मझ का बच्चा होवे कोई मझ इंज नहीं, ऐ मैं लंबर फिर दोबारा लिखाणा 0300 630 1797। ये दोस्तों नूं कहो अल्लाह लाने मैनू वट्सअप कर मेरे लंबर से, मैं अल्लाह गवाह मझ लवागा। दूसरा वो याद आ गया एक गल, वो भाई मुजम्मल ने अगले दिन मझ दी है, वो मंजूर भट्टी साहब ने ना जी जी मंजूर, उन्होंने मैं शुक्रिया अदा करता, उन्होंने बड़ी मुहब्बत नाल बड़ा जबरदस्त खाना खवाया, तो उन्होंने मझ दी है मैनू, उन्होंने मेहरबानी। हाजी साहब जरा यह दसो जी कि तुम कह रहे हो कि जी मझ जी मझ हो गई पैसे, मैं वादा करदा। अच्छा कहीं दी माज तुसी पसंद कर दे हो? जेड़ी करदा माज पसंद दोस्तों नूं पता भी लगे ना कि हाजी साहब माज कहीं दी पसंद कर दे ना, फिर उस ओ इस करा इंसाफ तुसी आप ए मझा मेरिया जमाने ने वेखियां ने ना जी, इंसाफ आप वेख लो बई ओ किहो जिहा ने, जिहो जिहा मझा मेरिया ने मैनूं देण मैं हाजर हां। इहदा सब तो मेन सवाल तो इहो ही है ना जी जी, बई मझा मेरिया रंगिया मझा देण, मैं अल्लाह गवाह है मैं पैसे भी देवांगा, उन्हां नूं सलूट भी मारांगा, ਉਹਨਾਂ ਦਾ ਗੀਤ ਵੀ ਗਾਉਂਦਾ ਰਵਾਂਗਾ, ਮੈਂ ਵਾਅਦਾ ਕਰ ਰਿਹਾ। ਚਲੋ ਦੋਸਤੋ ਇਹ ਤਾਂ ਫਿਰ ਸਾਰਿਆਂ ਨੂੰ ਹਾਜੀ ਸਾਹਿਬ ਨੇ ਆਫਰ ਕਰ ਦਿੱਤੀ, ਮੈਂ ਇਮਾਨ ਇਧਰ ਸੁਣੋ, ਮੇਰੀ ਮੱਝਾਂ ਤੋਂ ਚੰਗੀਆਂ ਮੱਝਾਂ ਲੈ ਆਓ ਤੇ ਮੈਂ ਆਪਣੀ ਮੱਝਾਂ ਤੋਂ ਚੰਗੇ ਪੈਸੇ ਵੀ, ਮੈਂ ਅੱਲਾ ਗਵਾਹ ਹੈ ਮੈਂ ਚੰਗੀਆਂ ਨਹੀਂ, ਮੇਰੇ ਤੋਂ ਚੰਗੀਆਂ ਸਭ ਦੀਆਂ ਨੇ, ਮੈਂ ਚੰਗੀਆਂ ਵਾਲੀ ਗੱਲ ਹੀ ਨਹੀਂ ਕਰਦਾ। ਅੱਛੀ ਮਾਜ਼ਰ, ਮੇਰੇ ਤੋਂ ਸਾਰੇ ਦੋਸਤਾਂ ਨੇ ਚੰਗੀਆਂ ਨੇ, ਮੈਂ 10 ਦਫਾ ਕਹਿਣ ਨੂੰ ਤਿਆਰ ਹਾਂ, ਮੈਂ ਸਾਰੇ ਜਿੰਨੇ ਸ਼ੌਕੀਨ ਨੇ ਉਹਨਾਂ ਨੂੰ ਤਾਂ ਮੈਂ ਸਲਾਮ ਪੇਸ਼ ਕਰਦਾ, ਮੈਂ ਉਹਨਾਂ ਵਰਗਾ ਨਹੀਂ, ਉਹ ਤੇ ਕਮਲੇ ਨੇ ਐਵੇਂ ਲੱਗੇ ਰਹਿੰਦੇ ਨੇ। ਅੱਛਾ ਆਈ ਸਾਹਿਬ ਮੈਂ ਇੱਕ ਚੀਜ਼ ਮੈਂ ਤੁਹਾਨੂੰ ਥੋੜਾ ਜਿਹਾ ਵਿੱਚ ਕੱਟ ਵੀ ਰਿਹਾ ਕਿ ਤੁਸੀਂ ਦੱਸਿਆ ਜੀ ਤੁਹਾਡੇ ਕੋਲ ਜਿਹੜੀ ਹਿਨੋ ਮੱਝ ਉਹ ਪਿਓਰ ਨੀਲੀ ਦੀ ਹੈ,
ਉਹਨੇ ਦੁੱਧ ਕੀਤਾ 47 ਲੀਟਰ ਜੀ ਜੀ ਕੋਈ ਦੋਸਤ ਕਹਿੰਦੇ ਸੀ ਕਿ ਜੇ ਨੀਲੀ 1 ਡੇ ਮਿਲਕ ਦੇ ਵਿੱਚ ਨੀਲੀ ਜਾਂ ਮੱਝਾਂ ਕੋਲ ਦੁੱਧ ਥੋੜਾ ਘੱਟ ਹੁੰਦਾ ਹੈ ਲੰਮਾ ਤੋਂ ਜ਼ਿਆਦਾ ਜਿਹੜੀ ਪਤਾ ਕਿ ਭਾਈਜਾਨ ਹੁਣ ਤੇ ਮੱਝਾਂ ਉਸ ਤਰ੍ਹਾਂ ਦੀਆਂ ਹੈ ਨਹੀਂ ਨਾ ਜੀ ਜੀ ਜਿਹੜੀਆਂ ਮੱਝਾਂ ਪੁਰਾਣੀਆਂ ਸੀਆਂ ਪਿਓਰ ਨੀਲੀ ਸੀਆਂ ਅੱਲਾ ਗਵਾਏ ਮੈਂ ਉਹਨਾਂ ਦਾ ਬੜਾ ਅੱਛਾ ਅੱਛਾ ਦੁੱਧ ਚੋਂਦਾ ਰਿਹਾ ਹੀਨੋ ਦਾ ਕੱਦ ਵੀ ਬੜਾ ਸੀ ਹੀਨੋ ਦਾ ਬੜਾ ਕਬਲਾ ਹੀਨੋ ਦਾ ਤੁਸੀਂ ਬੱਚੇ ਨਹੀਂ ਦੇਖੇ ਜੀ ਜੀ ਇਹ ਬਾਬਰ 3 ਦੇਖ ਲਓ ਇਹ ਫਿਰਦੌਸ ਦੇਖ ਲਓ ਇਹਦੀਆਂ ਬੜੀਆਂ ਬੜੀਆਂ ਜੋਟੀਆਂ ਹੋ ਗਈਆਂ ਬੜੇ ਸਾਈਜ਼ ਵਾਲੀਆਂ ਮੱਝਾਂ ਸੀ ਜਿਹੜੀ ਨੀਲੀ ਪਿਓਰ ਥੀਆਂ ਨਾ ਜੀ ਜੀ ਭਾਈਜਾਨ ਪਹਿਲੇ ਮੱਝਾਂ ਬਹੁਤ ਕੱਦਾਂ ਵਾਲੀਆਂ ਸੀਆਂ ਇਹ ਤੇ ਉਹ ਸਾਡੇ ਮੇਰੇ ਦੋਸਤ ਕਈ ਮੈਂ ਨੀਲੀ ਤੇ ਗਿਆ ਉਹ ਮੈਨੂੰ ਖੁਦ ਕਹਿੰਦੇ ਨੇ ਹਾਈ ਸਾਹਿਬ ਛੋਟਿਆਂ ਨੇ ਮੱਝਾਂ ਛੋਟੀਆਂ ਕਰ ਦਿੱਤੀਆਂ ਅਸਲ ਤੇ ਦੇਖੋ ਨਾ ਮੱਝਾਂ ਬਣਾਉਂਦੇ ਨੇ ਛੋਟੇ ਜੀ ਜੀ ਉਹ ਸਾਡੇ ਛੋਟੇ ਛੋਟੇ ਹੋਣਗੇ ਕਿੱਥੋਂ ਮੱਝਾਂ ਪੈਦਾ ਹੋਣਗੀਆਂ ਜਦੋਂ ਕੱਦਾਂ ਵਾਲੇ ਛੋਟੇ ਹੋਣਗੇ ਜਿਹੜੀਆਂ ਮੱਝਾਂ ਰਿਕਾਰਡ ਕਰਦੇ ਨੇ ਉਹਨਾਂ ਦੇ ਛੋਟੇ ਹੋਣਗੇ ਤੇ ਮੱਝਾਂ ਪੈਦਾ ਹੋਣਗੀਆਂ ਕਿਉਂ ਨਹੀਂ ਹੋਣਗੀਆਂ ਜਿਹੜੇ ਨੀਲੀ ਦੇ ਕਹਿੰਦੇ ਨੇ ਨਾ ਮੇਰਾ ਨੰਬਰ ਸਾਰਿਆਂ ਕੋਲ ਮੌਜੂਦ ਹੈ ਮੈਨੂੰ ਪੁੱਛਣ ਕਿਉਂ ਨਹੀਂ ਕਰਦੀ ਦੁੱਧ ਕਰਦੀ ਹੈ ਕਿਉਂ ਨਹੀਂ ਕਰਦੀ ਪਰ ਹੁਣ ਉਹ ਰਹੀਆਂ ਛੋਟੀਆਂ ਮੱਝਾਂ ਨੇ ਕੀ ਕਰੀਏ ਅੱਛਾ ਆਈ ਸਾਹਿਬ ਇੱਥੇ ਇੱਕ ਹੋਰ ਚੀਜ਼ ਵੀ ਹੈ ਜੀ ਕਿ ਇਸ ਲਈ ਵਰਲਡ ਰਿਕਾਰਡ ਜਿਹੜਾ ਹੈ ਉਹ ਲਪਰੀ ਮੱਝ ਕੋਲ ਜੀ ਲਪਰੀ ਦਾ ਲਪਰੀ ਮੱਝ ਨੀਲੀ ਦੀ ਜਾਂ ਰਾਵੀ ਦੀ ਰਾਵੀ ਦੀ ਰਾਵੀ ਦੀ ਰਾਵੀ ਦੀ ਇੱਕ ਗੱਲ ਜ਼ਿਹਨ ਚ ਰੱਖਣਾ ਜੀ ਜੀ ਇਹ ਤਸਦੀਕ ਕਰ ਲੈਣਾ ਜੀ ਜੀ ਜਿਹੜੀ ਲਪਰੀ ਕੋਈ ਸ਼ੱਕ ਨਹੀਂ ਲਪਰੀ ਦਾ ਰਿਕਾਰਡ ਜਿਹੜਾ ਆਪਣੀ ਲਪਰੀ ਦਾ ਰਿਕਾਰਡ ਹੈ ਨਾ ਕਮਾਲ ਹੈ ਜੀ ਜੀ ਉਹ ਮੈਂ ਐਵੇਂ ਨਹੀਂ ਕਿਹਾ ਕਿੰਗ ਆਫ ਰਾਵੀ ਸ਼ਬੂ ਤਨਪਾਲ ਤੇ ਉਸਮਾਨ ਭਾਈ ਉਸਮਾਨ ਉਹਨਾਂ ਨੂੰ ਸਲਾਮ ਮੈਂ ਦੇ ਰਿਹਾ ਤੇ ਉਹ ਬਿਲਕੁਲ ਉਹ ਅਗਰ ਝੋਟੇ ਜਿਹੜੇ ਇੱਕ ਕ੍ਰਾਸ ਹੁੰਦੇ ਰਹੇ ਨੇ ਜੀ ਜੀ ਝੋਟੇ ਨੀਲੀ ਵਾਲੇ ਰਾਵੀ ਤੇ ਆਏ ਰਹੇ ਨੇ ਜੀ ਜੀ ਕੁਝ ਲੋਕ ਬੇਸ਼ੁਮਾਰ ਮੈਂ ਉਹਨਾਂ ਚੀਜ਼ਾਂ ਦਾ ਗਵਾਹ ਇਹ ਅੱਜ ਦੀ ਗੱਲ ਨਹੀਂ ਜਿਹੜਾ 20 ਸਾਲ ਪਹਿਲੇ ਨਾ ਭਾਈ ਜੀ ਜੀ 20 ਸਾਲ ਜਿਹੜਾ ਪਹਿਲੇ ਜੀ ਜੀ ਉਧਰੋਂ ਕਾਫੀ ਦੋਸਤ ਇਸ ਟਾਈਮ ਵੀ ਮੌਜੂਦ ਨੇ ਜਿਨ੍ਹਾਂ ਦੇ ਝੋਟੇ ਰਾਵੀ ਤੇ ਆਏ ਰਹੇ ਨੇ ਅੱਛਾ ਅੱਛਾ ਨਹੀਂ ਮੈਂ ਅਜੇ ਸਭ ਪੁੱਛਣਾ ਇਹ ਚਾਹ ਰਿਹਾ ਜੀ ਕਿ ਨੀਲੀ ਨੇ ਵੀ ਬੜਾ ਅੱਛਾ ਦੁੱਧ ਕੀਤਾ ਹੈ ਵਰਲਡ ਰਿਕਾਰਡ ਰਾਵੀ ਕੋਲ ਵੀ ਹੈ ਰਾਵੀ ਬਿਲਕੁਲ ਵਰਲਡ ਰਿਕਾਰਡ ਇਸ ਟਾਈਮ ਮੱਝ ਜਿਹੜੀ ਹੈ ਨਾ ਜੀ ਜੀ ਉਹ ਲਪਰੀ ਹੈ ਜੀ ਜੀ ਆਪਣੀ ਜਿਹੜਾ ਹਾਂ ਵਰਲਡ ਰਿਕਾਰਡ ਲਪਰੀ ਕੋਲ ਹੈ ਮੈਂ ਅਜੇ ਸਭ ਇਹ ਪੁੱਛਣਾ ਚਾਹ ਰਿਹਾ ਕਿ ਤੁਸੀਂ ਨੀਲੀ ਵੀ ਚੋਈਏ ਲਪਰੀ ਦੀ ਤੁਹਾਡੇ ਕੋਲ ਦੀ ਵੀ ਆਈ ਹੈ ਪਹਿਲੇ ਵੀ ਤੁਸੀਂ ਰਾਵੀ ਦੀਆਂ ਮੱਝਾਂ ਲਈਆਂ ਨੇ ਉਹ ਨੀਲੀ ਤੇ ਲਪਰੀ ਦੀ ਲੰਬਾਈ ਦੇ ਵਿੱਚ ਦੁੱਧ ਦੇਵਣ ਦੇ ਵਿੱਚ ਕੀ ਫਰਕ ਹੈ ਲੰਬਾਈ ਜਿਹੜੀ ਲਪਰੀ ਹੈ ਨਾ ਇਸ ਟਾਈਮ ਜੀ ਜੀ ਲਪਰੀ ਨੂੰ ਹਾਮਲਾ ਹੈ ਮੱਝ ਇਸ ਟਾਈਮ ਕੋਈ 6ਵੇਂ ਮਹੀਨੇ ਹਾਮਲਾ ਹੈ ਅੱਛਾ ਇਸ ਟਾਈਮ ਮੌਜੂਦਾ ਮੱਝ ਤਲੇ ਅਗਰ ਤੁਹਾਨੂੰ ਦੁੱਧ ਦੱਸਾਂ ਇਹ ਲੋਕ ਸਾਡੇ ਤਜਰਬੇ ਕਰਦੇ ਨਹੀਂ ਐਵੇਂ ਹੀ ਮੂੰਹ ਚੋਂ ਗੱਲਾਂ ਕੱਢ ਦਿੰਦੇ ਨੇ ਜੀ ਜੀ ਇਸ ਟਾਈਮ ਵੀ ਲਪਰੀ ਤਲੇ 16 ਲੀਟਰ ਦੁੱਧ ਦੇ 6 ਮਹੀਨੇ ਦੀ ਹਾਮਲਾ 6 ਮਹੀਨੇ ਦੀ ਮੱਝ ਹਾਮਲਾ ਹੈ ਅੱਛਾ 15 ਤੋਂ 16 ਲੀਟਰ ਇਸ ਟਾਈਮ ਦੁੱਧ ਦੇ ਅੱਛਾ ਇਸ ਦਾ ਮਤਲਬ ਤੇ ਆਈ ਸਾਹਿਬ ਇਹ ਹੋਇਆ ਕਿ ਮੱਝ ਚੰਗੀ ਹੋਣੀ ਚਾਹੀਦੀ ਚਾਹੇ ਉਹ ਨੀਲੀ ਹੋਵੇ ਚਾਹੇ ਰਾਵੀ ਹੋਵੇ ਰਾਵੀਏ ਜਾਂ ਰੀਲੀਏ ਗੱਲ ਸੁਣੋ ਦੋਨੇ ਇਹ ਤਾਂ ਸਾਡੇ ਜਿਹੜੇ ਨਵੇਂ ਸ਼ੌਕੀਨ ਹੋਏ ਨੇ ਨਾ ਉਹ ਇੰਜ ਹੀ ਫਰਕ ਪਾਈ ਰੱਖਦੇ ਨੇ ਕੋਈ 5-7% ਦਾ ਸਿਰਫ 10% ਦਾ ਲਾ ਲਓ ਫਰਕ ਹੈ ਜੀ ਜੀ ਭਾਈਜਾਨ ਰਾਵੀ ਦੀ ਮੱਝ ਵੀ ਬੜੀ ਕਮਾਲ ਥੀ ਨੀਲੀ ਦੀ ਮੱਝ ਵੀ ਬੜੀ ਕਮਾਲ ਹੈ ਨੀਲੀ ਦੀ ਵੀ ਕਮਾਲ ਜੀ ਬਿਲਕੁਲ ਅੱਛਾ ਆਜੀ ਸਾਹਿਬ ਸਾਰੀ ਰਾਵੀ ਵੀ ਨਹੀਂ ਚੰਗੀ ਹੁੰਦੀ ਤੇ ਸਾਰੀ ਨੀਲੀ ਵੀ ਨਹੀਂ ਚੰਗੀ ਹੁੰਦੀ ਇਹ ਤੇ ਗੱਲ ਇਹ ਗੱਲ ਤੁਹਾਡੀ ਜਿਹੜੀ ਤੁਸੀਂ ਕਰ ਰਹੇ ਹੋ ਨਾ ਹੁਣ ਦੱਸੋ ਇਹ ਸਾਡੇ ਜਿਹੜਾ ਭਾਈ ਹਸਨ ਨੇ ਮੱਝਾਂ ਚੁਆਈਆਂ ਨੇ ਜੀ ਜੀ ਹੁਣ ਦੇਖੋ ਨਾ ਮੈਂ ਤੇ ਉਹਨੂੰ ਦਾਤ ਦਿੰਨਾ ਮੈਂ ਸ਼ਾਬਾਸ਼ ਦਿੰਨਾ ਜੀ ਜੀ ਇੱਕ ਨਵਾਂ ਬੰਦਾ ਹੋ ਕੇ 8 ਲੀਟਰ ਜਾਂ 12 ਲੀਟਰ ਜਿੰਨਾ ਵੀ ਚੁਆਵੇ ਉਹਨੂੰ ਉਹਦਾ ਪਤਾ ਕਿ ਉਹਨੂੰ ਦਾਤ ਦੇਣੀ ਚਾਹੀਦੀ ਹੈ ਜੀ 16.5 ਲੀਟਰ ਉਹਨਾਂ ਸਾਡੇ 16 ਕਿਲੋ ਕੀਤਾ ਹੈ ਨਾ 19 ਲੀਟਰ ਮੇਰਾ ਖਿਆਲ ਬੜਾ ਜਿਹੜੀ ਬੜਾ ਦਿੱਤਾ ਹੈ ਉਹ ਭਾਈ ਇਮਤਿਆਜ਼ ਬੋਦਲੇ ਸਾਹਿਬ ਉਹਨਾਂ ਚੁਆਈਆਂ ਨੇ ਜੀ ਜੀ ਉਹਨਾਂ ਨੂੰ ਵੀ ਮੁਬਾਰਕ ਦਿੰਨਾ ਇੱਕ ਪਤਾ ਕਿ ਇਹਨਾਂ ਨਵੇਂ ਸ਼ੁਕੀਨਾਂ ਨੂੰ ਮੁਬਾਰਕ ਦੇਣੀ ਚਾਹੀਦੀ ਹੈ ਤਨਕੀਜ਼ ਨਾ ਕਰਨ ਜਿਹੜੇ ਕੰਡਿਆਂ ਤੇ ਦੁੱਧ ਚੜਾ ਕੇ 7 ਲੀਟਰ ਹੀ ਚੜਾਣ 8 ਕਿਲੋ ਚੜਾਣ 12 15 ਜਿੰਨੇ ਵੀ ਕਿਸੇ ਕੋਲ ਹੈ ਨਾ ਉਹਨੂੰ ਸ਼ਾਬਾਸ਼ ਦੇਣ ਇਹ ਜਿਹੜੇ ਤਨਕੀਜ਼ ਤੇ ਇੱਕ ਦੂਸਰੇ ਨਾਲ ਹੈ ਇੱਕ ਦੂਸਰੇ ਨੂੰ ਖਰਾਬ ਕਰਦੇ ਨੇ ਗੰਦੇ ਲਫ਼ਜ਼ ਬੋਲਦੇ ਨੇ ਇਹ ਨੈਟ ਤੇ ਜਿਹੜਾ ਕੰਮ ਫੇਸਬੁੱਕਾਂ ਤੇ ਕਰਦੇ ਨੇ ਉਹਨਾਂ ਦੋਸਤਾਂ ਨੂੰ ਕਹੋ ਤੁਸੀਂ ਸਾਰੇ ਚੰਗੇ ਹੋ ਮੇਰੇ ਕੋਲੋਂ ਸਾਰੇ ਚੰਗੇ ਨੇ ਜੀ ਜੀ ਉਹਨਾਂ ਦੇ ਜਾਨਵਰ ਵੀ ਚੰਗੇ ਨੇ ਮੈਂ ਕਹਿ ਰਿਹਾ ਅੱਲਾ ਗਵਾਏ ਸਾਰੇ ਦੋਸਤ ਚੰਗੇ ਨੇ ਉਹਨਾਂ ਦੇ ਜਾਨਵਰ ਚੰਗੇ ਨੇ ਅਗਰ ਕਿਸੇ ਦਾ ਕੋਈ ਜਾਨਵਰ ਦੁੱਧ ਕਰਦਾ ਉਹਨੂੰ ਸ਼ਾਬਾਸ਼ ਦਿਓ ਉਹਨੂੰ ਇਸ ਪਾਸੇ ਲੈ ਕੇ ਆਓ ਜਿਹੜੇ ਸਾਡੇ ਲੈ ਕੇ ਆਣ ਬਜਾਏ ਨਾ ਜੀ ਜੀ ਉਹਨੂੰ ਖਰਾਬ ਕਰਦੇ ਨੇ ਇਹ ਮਾੜੀ ਗੱਲ ਹੈ ਅੱਛਾ ਆਈ ਸਾਹਿਬ ਇੱਕ ਜਨਰਲ ਕੁਐਸਚਨ ਤੁਹਾਡੇ ਤੇ ਕਰ ਰਿਹਾ ਕਿ ਕਿੰਨੇ ਲੀਟਰ ਵਾਲੀ ਮੱਝ ਤੁਸੀਂ ਸਮਝਦੇ ਹੋ ਕਿ ਉਸ ਦੀ ਅੱਗੇ ਨਸਲ ਵਧਾਣੀ ਚਾਹੀਦੀ ਹੈ 20 ਲੀਟਰ ਵਾਲੀ 20 ਲੀਟਰ ਤੋਂ ਥੱਲੇ ਵਾਲੀ ਮੱਝ ਨੂੰ ਬਰੀਡਿੰਗ ਨਹੀਂ ਕਰਨੀ ਚਾਹੀਦੀ ਹੈ 20 ਤੋਂ ਥੱਲੇ ਵੀ ਹੋਵੇ ਨਾ 18-14 ਲੀਟਰ ਤੋਂ ਉੱਤੇ ਤੇ ਮੱਝ ਹੋਵੇ ਨਾ ਅੱਛਾ ਕਮ ਸੇ ਕਮ 16 ਲੀਟਰ 16 ਲੀਟਰ ਕਮ ਸੇ 16 ਲੀਟਰ ਵਾਲੀ ਅੱਗੇ ਨਸਲ ਜੇ ਅਗਰ ਪਹਿਲੇ ਤੇ ਹੋਣੀ ਚਾਹੀਦੀ ਹੈ 20 ਲੀਟਰ ਵਾਲੀ ਮੱਝ ਜੀ ਜੀ ਅਗਰ 20 ਨਹੀਂ ਤਾਂ 18 ਹੈ ਅਗਰ ਚਲੋ 18 ਵੀ ਨਹੀਂ 16 ਇਸ ਤੋਂ ਥੱਲੇ ਵਾਲੀ ਨਹੀਂ ਹਾਂ ਦੋਸਤੋ ਅਗਰ ਕਿਸੇ ਬੰਦੇ ਕੋਲ ਚੁਆਇਸ ਹੈ ਉਹਦੇ ਕੋਲ 15-16 ਲੀਟਰ ਵਾਲੀਆਂ ਮੱਝਾਂ ਨੇ ਬਿਲਕੁਲ ਬਜਾਏ ਇਸ ਦੇ ਕਿ ਉਹ ਮੱਝਾਂ ਦੀ ਤਦਾਦ ਵਧਾਵੇ ਉਹ ਮੱਝਾਂ ਦੀ ਕੁਆਲਿਟੀ ਵਧਾਵੇ ਤੇ ਉਹਨਾਂ ਦੀ ਨਸਲ ਵਧਾਵੇ ਭਾਈ ਜਾਨ ਇਹ ਕੋਈ ਐਡਾ ਕੋਈ ਔਖਾ ਕੰਮ ਨਹੀਂ ਜੀ ਜੀ ਇਹ ਸੰਡੇ ਤੋਂ ਕ੍ਰਾਸ ਕਰਾਉਂਦੇ ਨੇ ਚੰਗਾ ਸੀਮਾ ਰਖਾਉਂਦੇ ਨੇ ਤੇ ਮੱਝਾਂ ਅੱਲਾ ਪਾਕ ਪੈਦਾ ਕਰ ਦਿੰਦਾ ਹੈ ਦੇਖੋ ਨਾ ਜਿਹੜੀਆਂ ਮੱਝਾਂ ਨੇ ਰਿਕਾਰਡ ਕੀਤਾ ਅਗਰ ਉਹ ਸੰਡੇ ਦੀਆਂ ਧੀਆਂ ਨੇ ਨਾ
चलो एंड ते आई साहब कोई तुसी मैसेज देना चाहो उन्होंने दोस्तों जो पाक बफलो क्लब शामिल होए ने या जो होना चाहते हैं जी जो होना चाहते हैं बड़ा अच्छा तुसी है भाई आरफ साई साहब जनाब ने सारे अपना राणा अमीर साहब ने जिन्ने दोस्त ने भी दोस्तों मैं सारिया अगर जनाब सारे तक पैगाम पहुँचा तो मैं सब का ना भी सारे का ना तो नहीं ले सकता जी जी मेरे जिन्ने दोस्त ने बस मेन जुमला यही कह सकता सारे सलाम ए जेडे इस तुहाडे बफलो क्लब दोस्त मझा चुआ रहे ने उन्होंने दात देनी चाहिए है मैं उन्होंने सलाम पेश करदा बहुत अच्छा है गल सुनो जी एक मझ पंद्रह लीटर चुआवे सोलह लीटर सतारह अठारह जिथे तक भी करन उन्होंने दात दो अगर भी तो उत्ते पच्ची छब्बी अठाई तीह जेड़े कराने ने यार मोड़ तो उन्होंने वो करना चाहिए है चुआनिया चाहिए ने उन्होंने तो बड़ा एक यकीन करो दात देनी चाहिए है ये अच्छा शौक है कोई माड़ा नहीं फैसलाबाद सारे दोस्तों सलाम पेश करदा नीली से सब पेश करदा लाहौर वाले करदा पिंडी वाले करदा जेडे शहरों साढ़े मुल्क तो बाहर ने उन्होंने सलाम पेश कर इंडिया के फैन इंडिया के जेडे इंडिया वाले दोनों हत्थों सलाम पेश करदा जेडे इंडिया वाले ने इंडिया वाले सही मैं ब्रीडर ने कदे पहलन माज का चुआ के दिखा रहे ने कदे वो एक दूसरे नाल बड़ी किसी की मझ ने दुध किया दूसरे एक दूसरे मुबारक दे रहे हैं अगले दिन मैं जोटिया की वेखीए उन्होंने बड़ा तारफ कराया बड़ा मजा आ गया उन्होंने गल्ला सुन के इस तरह करके जिवें वो करते ने दूसरे मुल्कां वाले जां अंग्रेज है एक देखो ना अपनी गाय नूं कित्थे लै गया असी मेहनत करिए क्यों नहीं अगे जाएगी मझ अल्लाह दे फजलो करम जाएगी ते सारे दोस्तों मैं काफिया के नाम लैन लगा तो बड़ा टाइम लग जाना है। ठीक है ना सर, मेहरबानी।